माशाल्लाह सियालकोट दे विच जीवन जिहड़ा ना वो लग रहा है। इहदा लगाउण दा तरीका थोड़ा जिहा जिहड़ा ना वो वैश भाई दे नाल शेयर इन्हें लगाना है जी कि इहदी जड़ हुंदी है थले जी जी जड़ जिहड़ी है अगर तुसीं देखोगे तो यह जड़ ही दी इहनूं थले वाली साइड ते लगाउणा है आखरी जो कोना हों चाहे छोटा बैड हो चाहे वड्डा हो थोड़ा जिहा अंदर करके लाना क्योंकि जो पानी आना ना तो इन्हें थोड़ा जिहा बैठना है ठीक है वो नंगा ना हो जी। बिस्मिल्लाहिर्रहमानिर्रहीम अपने वेखन सुनने वाले तमाम किसान ते परदेसी भरावां नूं देसी बिजनेस इनफो ते वेलकम। लगन दा जिहड़ा आकाश दा जीवन लसन दा सीजन शुरू हो गया है, काफ़ी दोस्तों ने लगा लिया, कुछ दोस्त लगा रहे ने। साडे नाल अवैस चीमा साहब सियालकोट तो मौजूद ने ते इस वीडियो च तुसी जीवन की जिहड़ी हकीकत है इहदा अगले किन्ने साल फ्यूचर है किसान ते परदेसी भरा किस तरह इहदे तो जिहड़ा ना मजीद फायदा उठा सकते हैं ते बेहतरीन लाने का तरीका की वह सारा तुसी इंशाला पूरी वीडियो च वेखोगे। अवैस भाई बहुत शुक्रिया तुहाडे टाइम दा, बहुत शुक्रिया जी। अवैस भाई पहले तो यह दसो कि जीवन दे विच तुसी किस तरह आए हो? जीवन दे विच असी क्योंकि जिम्मेदार लोग सां ते उहदे च इक शौक सी कि कोई ऐसी चीज जिहड़ी है ना असी जिम्मेदारां दा करिए और उहदे च असी ऐसा करिए कोई इनोवेटिव जिहा चीज आईए। मैनूं 2020 दे विच इहदे बारे पता लग्गिया कि यार एक नवी किस्म है और इहदा यील्ड पर एकर बहुत ज्यादा है और इहदा NARC वालिआं ने इहनां दे बारे रिसर्च कीती है ਉਹ ਇਨਫੋਰਮੇਸ਼ਨ ਦੇ ਉੱਤੇ ਅਸੀਂ ਫਿਰ ਐਫਰਟ ਕੀਤੀ ਸੀਡ ਲਿਆ ਤੇ ਉਦੋਂ ਤਕਰੀਬਨ ਇੱਕ ਕਿੱਲੇ ਤੋਂ ਥੋੜਾ ਜਿਹਾ ਘੱਟ ਲਾਇਆ ਤੇ ਉਹਦਾ ਮਾਸ਼ਾਅੱਲਾ ਬੜਾ ਅੱਛਾ ਰਿਜ਼ਲਟ ਰਿਹਾ ਤੇ ਉਹ ਫਿਰ ਚੱਲ ਸੋ ਚੱਲ ਫਿਰ ਆਪਣੇ ਭਾਈਆਂ ਦੋਸਤਾਂ ਸਾਰਿਆਂ ਦੇ ਪਿੱਛੇ ਪਏ ਕਿ ਯਾਰ ਤੁਸੀਂ ਦੇਸੀ ਕੰਮਾਂ ਤੋਂ ਅੱਗੇ ਅਲੱਗਾ ਹੋ ਇਹਨੂੰ ਲਾਓ ਤੇ ਇਹਨੂੰ ਲਾਓ। ਚੀਮਾ ਸਾਹਿਬ ਇਹ 2-3 ਸਾਲ ਦੇ ਦੌਰਾਨੀਏ ਦੇ ਵਿੱਚ ਤੁਸੀਂ ਕੀ ਵੇਂਦੇ ਹੋ ਪਏ ਕਿ ਕਿਸਾਨਾਂ ਨੇ ਜਿੰਨਾ ਲਾਇਆ ਉਹਨਾਂ ਕਿੰਨਾ ਕੁ ਪੈਸਾ ਕਮਾਇਆ? देखो जी जेड़ा बंदा जिन्ने भी लाया अगर उन्हें कनाल च कह लो कोई भी बंदा ऐसा नहीं जिन्हें कनाल दे विचों 20-25 लाख रुपया नहीं कमाया कम अज कम बिल्कुल ठीक है। उदी वजह यह वे कि अगर किसी ने 100 लाया 100 किलो भी लाया ते उदा कम अज कम 1500-1600 निकलिया जी ते 2000 रुपये तो उदा पर के जी रेट रहा स्टार्ट सीजन दे उते। मैं बाद दी गल नहीं करदा उत्थों दा अंदाज़ा लो जी 30 लाख रुपया 100 किलो ला के वह बंदा 30 लाख कमा लिया कोई शक नहीं। यह लास्ट ईयर की गल इस तरह ही और उदो ग्रेजुअली वेट वधदा रहा जी बहुत प्रॉफिटेबल काम है जी ते ए वे इहदे ते जरूर आण पैसा किसान भाई। इस तों बाद चीमा साहब यह दसो वैस भाई इहदा अगला फ्यूचर जिहड़े न्यू स्टैप लैना चाहते ने इस साल जिन्होंने फ्रैश बुकिंग करवानी है लसन की पहले एडवांस पेमेंट करवा देनी है कि सानू सस्ता मिल जाए एंड तक नहीं वेखना उन्हां दा अगला साल दा अगले सालां दा की फ्यूचर वेखदे हो? देखो इहदे च दो चीज़ां ने जी एक तो जीवन दा फ्यूचर ते एक एडवांस बुकिंग दा। एडवांस बुकिंग लई मेरा ते मशवरा इह वे कि एडवांस बुकिंग अगर कोई भी भाई दोस्त कराना चाहता है वो कम अज कम पौधे नूं जमीन तों निकलण तों बाद करवाए उन्हूं अपनी अख नाल देखे उहदी स्ट्रेंथ देखे उहदा साइज़ देखे उहदी ਕਦਾਮਤ ਦੇਖੇ ਬਿਲਕੁਲ ਕੋਈ ਮੰਥ ਦਾ ਪੌਦਾ ਹੋਈ ਜੀ ਬਿਲਕੁਲ ਬਿਲਕੁਲ ਨਵੰਬਰ ਤੋਂ ਪਹਿਲਾਂ ਨਾ ਕਰੇ ਹਾਂ ਨਵੰਬਰ ਤੱਕ ਨਵੰਬਰ ਤੋਂ ਕਰ ਲੈ ਦਸੰਬਰ ਚ ਕਰ ਲੈ ਕੋਈ ਏਡੀ ਕਿਆਮਤ ਨਹੀਂ ਅੱਛੀ ਚੀਜ਼ ਥੋੜੀ ਜਿਹੀ ਮਹਿੰਗੀ ਵੀ ਮਿਲ ਜੇ ਲੋਕ ਕਹਿੰਦੇ ਨੇ ਕਿ ਯਾਰ ਪਹਿਲਾਂ ਕਰ ਲਈਏ ਅੱਛੀ ਚੀਜ਼ ਮਹਿੰਗੀ ਵੀ ਮਿਲ ਜੇ ਕੋਈ ਨੁਕਸਾਨ ਨਹੀਂ ਨੁਕਸਾਨ ਕਿਉਂ ਨਹੀਂ ਤੁਸੀਂ ਦੇਖੋ ਪਾਕਿਸਤਾਨ ਦੀ 2019 ਦੀ ਰਿਪੋਰਟ ਹੈ ਜਿਹਦੇ ਚ 2018 ਚ $68 million ਦੀ ਪਾਕਿਸਤਾਨ ਨੇ ਗਾਰਲਿਕ ਇੰਪੋਰਟ ਕੀਤੀ ਹੈ ਠੀਕ ਹੈ ਤੇ ਮੈਂ 2019 ਦੀ ਗੱਲ ਕਰਨਾ ਪਿਆ ਜੀ 3 ਸਾਲ ਪਹਿਲੇ ਦੀ ਤੇ ਉਹ ਫਾਈਨੈਂਸ਼ੀਅਲ ਈਅਰ 2019 ਯਾਨੀ ਜੂਨ 2019 ਤੱਕ ਤੇ ਅਗਰ ਅਸੀਂ ਫਿਰ ਅੱਜ ਟਾਰਗੇਟ ਕਰ ਲਈਏ ਉਹ ਅਗਰ 10% ਦੇ ਹਿਸਾਬ ਨਾਲ ਹੀ ਵਧਿਆ ਹੋਏ ਤੇ ਅੱਜ $80 million ਤੋਂ ਜ਼ਿਆਦਾ ਦੀ ਹੋਏਗੀ ਬਿਲਕੁਲ ਯਾਨੀ $8 crore ਦਾ ਤੇ ਅਜੇ ਉਹ ਚੀਜ਼ ਹੈ ਜਿਹੜੀ ਅਸੀਂ ਰੋਕਣੀ ਹੈ ਉਦੋਂ ਬਾਅਦ ਇਹਨੇ ਫਿਰ ਐਕਸਪੋਰਟ ਵਾਲੇ ਪਾਸੇ ਜਾਣਾ ਠੀਕ ਹੈ ਉੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਅਸੀਂ ਕਿੰਨਾ ਯੀਲਡ ਪ੍ਰੋਡਕਸ਼ਨ ਕਿੰਨੀ 2027-28 ਤੱਕ ਇਸ ਕਾਬਲ ਹੋਈਏ ਕਿ ਅਸੀਂ ਲੋਕਲ ਡਿਮਾਂਡ ਨੂੰ ਨਾ ਅਸੀਂ ਇਹ 68 ਜਾਂ 80 million dollars ਬਚਾ ਸਕੀਏ ਠੀਕ ਹੈ ਉਦੋਂ ਬਾਅਦ ਫਿਰ ਇਹ ਦੁਨੀਆਂ ਦੇ ਵਿੱਚ ਐਕਸਪੋਰਟ ਹੋ ਰਿਹਾ ਬਿਲਕੁਲ ਜੀ ਅਤੇ ਅਸੀਂ ਐਕਸਪੋਰਟ ਵੱਲ ਜਾਣਾ ਇੱਥੇ ਹਰ ਕਿਸਾਨ ਆਏ ਕੋਈ ਮਤ ਡਰੋ ਇਹਦੇ ਤੋਂ ਮੇਰਾ ਇਹ ਮਸ਼ਵਰਾ ਵੀ ਹੈ ਰਿਕੁਐਸਟ ਵੀ ਆਪਣੇ ਸਾਰੇ ਕਿਸਾਨ ਦੋਸਤਾਂ ਨੂੰ ਮਤ ਡੋਰੋ ਇਹਦੇ ਤੋਂ 10 ਮਰਲੇ ਲਾ ਲਓ ਕਨਾਲ ਲਾਓ ਲੇਕਿਨ ਜ਼ਰੂਰ ਲਗਾਓ ਲਾਜ਼ਮੀ ਲਗਾਓ ਇਹਦੇ ਵਿੱਚ ਹੁਣ ਤਾਂ ਮੇਰਾ ਖਿਆਲ ਹੈ ਸੀਡ ਸੇਲ ਹੋਣਾ ਹੀ ਬੰਦ ਹੋ ਗਿਆ ਤਕਰੀਬਨ ਜਿਨ੍ਹਾਂ ਕੋਲ ਓਰੀਜਨਲ ਹੈ ਉਹ ਆਪਣਾ ਲਗਾ ਰਹੇ ਨੇ ਠੀਕ ਹੈ ਅਗਲੇ ਸਾਲ ਤੁਹਾਡਾ ਕੀ ਮਸ਼ਵਰਾ ਦੋਸਤਾਂ ਨੂੰ ਜਿਨ੍ਹਾਂ ਨੈਕਸਟ ਲਗਾਉਣਾ ਉਹ ਫਰੈਸ਼ ਹੀ ਲੈ ਕੇ ਲਗਾਉਣ ਤੁਰੀਆਂ ਵੱਲ ਜਾਣ ਬਲਬ ਵੱਲ ਜਾਣ ਕਿਸ ਤਰ੍ਹਾਂ ਆਪਣੇ ਬਿਜ਼ਨਸ ਨੂੰ ਜਿਹੜਾ ਨਾ ਸਟਾਰਟਅਪ ਲੈਣ?
देखो फ्रैश के उत्ते सब तो बेहतरीन है जी। फ्रैश के दो फायदे ने, पहला सब तो वड्डा किसी भी बिजनेस का कि इनपुट कास्ट थोड़ी कम तो कम होनी चाहिए। बिल्कुल, फ्रैश के इनपुट कास्ट थोड़ी घट होएगी। सैकेंडली तुहानू अच्छा सीड मिल जाएगा। बिल्कुल, कि तुहानू उहदे च मिक्सिंग के चांसिस घट होणगे। बिल्कुल, तना देख के तुसीं बड़ा भी लेमैन दो फील्ड भी फिरे उन्हूं अंदाजा हो जाएगा कि एक नंबर है या बीमार सीड है जी। तो इन तुहानू अच्छा भी मिलेगा फ्रैश। दूसरी जिहड़ी चीज़ है तुहानू क्योरिंग का ना तुहाडी एक्सपर्टीज बनदियां जाणगियां जी। तुसीं अगर फाइनल स्टेज के उत्ते इस स्टेज के उत्ते सीड लवोगे उदो बाद जो इस स्टेज पर लवोगे तुहानू नहीं पता इधर तक पहुँचने ते की एफर्ट चाहिए ने। बिल्कुल, ठीक है। लेकिन जो फ्रैश लवोगे तुम थोड़ा होएगा, तुम उन्होंने बच्चे की तरह पहले दिन तो पालना शुरू किया होगा, लगान तक थोड़े को एक्सपर्टीज आ जाएगी। फ्रेश बुकिंग दे हवाले दे नाल आज जिदो असी के समझ लो यकम अक्टूबर तो बैठे हैं, ठीक है, की रेट है मार्केट दे विच आज फ्रेश दा? एक वे विच मुख्तलिफ ने कोई 2000 और 1950 भी किसे कोई लोग डिमांड करदे ने। कुछ ऐसे दोस्त ने जिहड़े के 2300 भी उदो कर रहे ने। बिल्कुल, लेकिन 1500 तो 2000 दे दरमियान होण इस वक्त। देखो उहदी डिमांड, देखो एक चीज दी उहदे तो क्यों मैं सोचना किसान क्यों डरदा है कि एक चीज अजे जमीन च लगी नहीं, ਉਹਨੇ 7 ਮਹੀਨੇ ਬਾਅਦ ਉਹਨੇ ਮਾਰਕੀਟ 'ਚ ਆਉਣਾ ਤੇ ਉਹਦੀ ਅੱਜ ਐਡਵਾਂਸ ਬੁਕਿੰਗ ਸ਼ੁਰੂ ਹੋ ਗਈ ਹੈ। ਅੱਛਾ, ਉਹਦੀ ਡਿਮਾਂਡ ਘਟਦਿਆਂ ਵੀ ਉਹਨੂੰ ਚੰਦ ਸਾਲ ਲੱਗਣੇ ਨੇ, ਕੋਈ ਸ਼ੱਕ ਨਹੀਂ। ਬਿਲਕੁਲ ਜੀ, ਦੇਖੋ ਅਜੇ ਲੋਕਾਂ ਨੇ ਮਨਾਂ ਦੇ ਵਿੱਚ ਹਰ ਬੰਦੇ ਨੇ ਤੁਹਾਡੇ ਕੋਲ ਲੈਣਾ। ਇਹ ਕਿਸਾਨਾਂ ਲਈ ਏਡੀ ਗੋਲਡਨ ਅਪਰਚੁਨਿਟੀ ਹੈ, ਇਹ ਸਨਅਤਕਾਰ ਨੂੰ ਪਿੱਛੇ ਛੱਡ ਜਾਣਗੇ। ਤੁਸੀਂ ਬੇਸ਼ੁਮਾਰ, ਮੈਂ ਜਾਣਨਾ ਤੁਸੀਂ ਮਾਸ਼ਾਅੱਲਾ ਪੂਰਾ ਪੰਜਾਬ ਫਿਰੇ ਜੇ, ਖੈਬਰ ਪਖਤੂਨਖਾ ਫਿਰੇ ਜੇ, ਇੱਥੇ ਕਿਸਾਨ ਵੀ ਹੈ, ਇਹਦੇ 'ਚ ਸਨਅਤਕਾਰ ਵੀ ਆਇਆ। ਮੈਂ ਸਮਝਦਾ ਇਹਦੇ ਵਿੱਚ ਅਵੈਸ ਭਾਈ ਜੋ ਮੇਰੇ ਐਕਸਪੀਰੀਅੰਸ 'ਚ ਆਇਆ ਨਾ, ਕਿਸਾਨ ਬੰਦਾ ਜਿਹੜਾ ਡਾਇਰੈਕਟਲੀ ਕਿਸਾਨ ਹੈ ਨਾਲ ਸਨਅਤਕਾਰ ਨਹੀਂ, ਉਹ ਸਿਰਫ 100 ਚੋਂ 10% ਆਇਆ। ਇਹਦੇ 'ਚ ਟੋਟਲ ਡਿਗਰੀ ਵਾਲੇ ਬੰਦੇ ਆਏ ਨੇ, ਸਨਅਤਕਾਰ ਆਏ ਨੇ, ਜਿਹੜੇ ਕਿ ਗੱਲ ਨੂੰ ਫੌਰੀ ਪਿੱਕ ਕਰਦੇ ਨੇ ਕਿ ਨਜ਼ਰ ਆ ਰਿਹਾ, ਤੇ ਜਿਹੜਾ ਵਿਚਾਰਾ ਝਟਕਾ ਬੰਦਾ ਉਹਨੇ ਇਸੇ ਚੱਕਰ 'ਚ ਰਹਿਣਾ ਕਿ ਹੋਇਆ ਖੜਾ 400 ਦਾ, ਹੋਇਆ ਖੜਾ 400 ਦਾ, ਫਿਰ ਮੈਂ ਲਾਂਗਾ। ਉਹ ਜਦੋਂ ਉਹਨੂੰ 400 ਦਾ ਆਉਣਾ, ਉਹ ਤੇ ਇਹਨੇ ਜਾਣਾ ਹੀ ਹੈ, ਲੇਕਿਨ ਉਹ ਵਿਚਲਾ ਨਹੀਂ, ਉਹ ਜਿਹੜਾ ਨਾ ਡਿਸਟੈਂਸ ਨਹੀਂ ਵੇਖਦਾ ਪਿਆ ਕਿ ਇਸ ਡਿਸਟੈਂਸ 'ਚ ਮੈਂ ਕੀ ਪ੍ਰੋਫਿਟ ਕਮਾਈ ਜਾਣਾ। ਇਹਦਾ ਰੇਟ 500 ਤੋਂ ਸਲੋ ਬਾਏ ਸਲੋ ਗਿਆ ਤਾਂ ਜੀ ਜੀ, ਮੈਂ 450 ਤੋਂ ਲਿਆ 2020 'ਚ। ਹਾਂ, ਇਸ ਸ਼ੇਪ 'ਚ, ਦੁਨੀਆ ਦੀ ਸ਼ੇਪ 'ਚ। ਬਿਲਕੁਲ, ਅਸਾਂ ਪਿਛਲੇ ਸਾਲ 2800 ਤੋਂ ਲਿਆ, ਠੀਕ ਹੈ, ਔਰ ਇਸ ਸਾਲ ਜਿਹੜਾ 16-17 ਹਜ਼ਾਰ ਰੁਪਏ ਦਾ ਡਰਾਈ ਦਾ ਰੇਟ ਹੈ। ਬਿਲਕੁਲ, ਠੀਕ ਹੈ, ਬਿਲਕੁਲ। ਤੇ ਇਹਨੂੰ ਤੁਸੀਂ ਉਸ ਸਾਈਡ ਤੇ ਵੀ, ਮੈਂ ਨਾ ਜੀ, ਤੁਸੀਂ ਹਮੇਸ਼ਾ ਬੇਅਰ ਮਾਰਜਿਨ ਮਿਨੀਮਮ ਦੇ ਉੱਤੇ ਤੁਸੀਂ ਕੈਲਕੂਲੇਸ਼ਨ ਕਰੋ। ਤੁਹਾਡੀ ਮੈਂ ਤੁਸੀਂ ਇੱਕ ਚੀਜ਼ ਤੇ ਅੱਜ ਐਗਰੀ ਕਰ ਜਾਂਦੇ ਆ, ਅਸੀਂ ਡੇਟ ਨੂੰ ਛੱਡ ਦਿੰਦੇ ਹਾਂ, ਅਸੀਂ ਮੰਨ ਜਾਂਦੇ ਹਾਂ ਕਿ ਇਹਦਾ ਰੇਟ 400 ਆਉਣਾ ਹੈ ਜੀ। ਹਾਂ ਬਿਲਕੁਲ, ਤੁਸੀਂ ਇਹਦੀ ਕੈਲਕੂਲੇਸ਼ਨ ਕਰ ਲਓ। ਡਰਾਈ ਸ਼ੇਪ ਦੇ ਵਿੱਚ ਇੱਕ ਏਕੜ ਦੇ ਵਿੱਚੋਂ 3000 ਕੇਜੀ ਆਏਗਾ, ਠੀਕ ਹੈ, 3000 ਕੇਜੀ ਜਿਹੜਾ ਨਾ 400 ਦੇ ਉੱਤੇ 12 ਲੱਖ ਰੁਪਿਆ ਏਕੜ ਦਾ ਆਉਂਦਾ ਹੈ। ਬਿਲਕੁਲ, ਏਕੜ ਦੇ ਉੱਤੇ 2 ਤੋਂ 2.5 ਲੱਖ ਰੁਪਿਆ, 3 ਲੱਖ ਐਕਸਪੈਂਸ ਕਰ ਲਓ, 9 ਲੱਖ ਰੁਪਿਆ ਤੁਹਾਡਾ 10 ਏਕੜ ਜਿਹੜੇ ਬੰਦੇ ਨੇ ਲਾਇਆ 90 ਲੱਖ ਰੁਪਿਆ। ਜੇ ਜਿਹੜਾ 10 ਲੱਖ ਹੈ ਮੁੰਜੀ ਲਾ ਲੇਗਾ ਨਾ 10 ਕਿੱਲੇ, ਉਹ ਇੰਨਾ ਪ੍ਰੋਫਿਟ ਜਿਹੜਾ ਨਾ ਆਊਟਪੁੱਟ ਨਹੀਂ ਲੈ ਸਕਦਾ ਜਿੰਨਾ ਇੱਕ ਏਕੜ ਦਾ। 400 ਤੇ ਜਾਣ ਦੀ ਗੱਲ ਹੈ, 400 ਤੇ ਇਹਦਾ ਕਿੰਨੇ ਗੋਲਡਨ ਈਅਰਸ ਵੇਂਦੇ ਹੋ ਪਿਆ ਦਾ ਸੀਡ। ਮੈਂ ਤੁਹਾਨੂੰ ਅਰਜ਼ ਕੀਤਾ ਸੀ ਕਿ ਜੋ ਮੈਂ ਸਮਝਣਾ 2027 ਜਿਹੜਾ ਨਾ ਉਹ ਸਾਲ ਹੋਣਾ ਜਦੋਂ ਅਸੀਂ ਇਸ ਕਾਬਲ ਹੋਣਾ ਐਕਸਪੋਰਟ ਕਰਨ ਦੇ। ਮੈਂ ਤੁਹਾਡੇ ਜਿਹੜਾ ਮੈਂ ਸਮਝਣਾ ਕਿਸਾਨ ਦੀ ਖੁਸ਼ਨਸੀਬੀ ਜਿਹੜੀ ਸਭ ਤੋਂ ਵੱਡੀ ਹੈ ਨਾ, ਤੁਹਾਡੇ ਜੈਸੇ ਭਾਈ ਨੇ ਤੇ ਇਹ ਕੈਮਰਾ ਦੇ ਬਹੁਤ ਵੱਡੀ, ਇਹਨਾਂ ਨੂੰ ਨਹੀਂ ਪਤਾ ਸੀ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ, ਇਹ ਚੇਂਜ ਤੋਂ ਡਰਦੇ ਸਨ। ਇਹ ਮੀਡੀਆ ਸਾਡਾ ਜਿਹੜਾ ਨਾ ਇਹਨਾਂ ਨੂੰ ਦੱਸਦਾ ਕਿ ਯਾਰ ਮਤ ਡਰੋ। ਬਿਲਕੁਲ, ਉਹਦੀ ਵਜ੍ਹਾ ਇਨਫੋਰਮੇਸ਼ਨ। ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਤੁਸੀਂ ਇਹਨੂੰ ਕਿਸੇ ਟਾਈਮ ਤੇ ਲੈ ਲਓ, ਇੱਕ ਐਗਜ਼ਾਮਪਲ ਲੈ ਲਓ, ਇੱਕ ਕੰਟੇਨਰ ਉਹਦੀ ਵੇਟ ਚਾਹੀਦਾ 25,000 ਕਿਲੋ। ਬਿਲਕੁਲ, 25,000 ਕਿਲੋ ਦਾ ਮਤਲਬ ਹੈ ਕਿ ਕਮ ਅਜ਼ ਕਮ ਤੁਹਾਡਾ ਕਿੰਨਾ ਜੀ ਕਿੱਲੇ ਚੋਂ 3,000 ਨਿਕਲਦਾ ਜੀ ਜੀ, ਤੇ 25,000 ਤੇ ਬੜੀ ਦੂਰ ਕਰ ਗਿਆ 25,000 ਦੇ। ਬਿਲਕੁਲ, 8 ਕਿੱਲੇ ਹੋਣ, ਠੀਕ ਹੈ। ਇੱਕ ਸਟੋਰ ਕੈਨੇਡਾ ਦਾ ਜਿਹੜਾ ਨਾ, ਇੱਕ ਸਟੋਰ ਉਹਦੀ 200 ਕੰਟੇਨਰ ਡਿਮਾਂਡ ਹੈ। ਮਾਸ਼ਾਅੱਲਾ, ਵੇਖੋ ਜ਼ਰਾ, ਇੱਕ ਸਟੋਰ ਦੀ ਸੇਲ ਆਊਟ, ਇੱਕ ਉਹ ਡਿਮਾਂਡ ਹੈ ਕਿ ਜੀ ਉਹ ਕਰਨਾ। ਬ੍ਰਾਜ਼ੀਲ ਹੈ, ਅਮਰੀਕਾ ਹੈ, ਕੈਨੇਡਾ ਹੈ, ਇਹ ਕੰਟਰੀਜ਼ ਨੇ ਜਿੱਥੇ ਇਹ ਜਾ ਸਕਦਾ ਹੈ। ਪਾਕਿਸਤਾਨ ਦਾ ਜਿਹੜਾ ਸਭ ਤੋਂ ਵੱਡਾ ਇੱਕ ਹੋਰ ਵੀ ਫਾਇਦਾ ਹੈ ਉਹ ਵੇਖ ਕੇ, ਸਾਡੀ ਜਿਹੜੀ ਇਹ ਐਕਸਪੋਰਟ ਨੂੰ ਪ੍ਰਮੋਟ ਕਰਨ ਲਈ ਸਾਡਾ ਜਿਹੜਾ ਰੁਪੀ ਦੀ ਵੈਲਿਊ ਹੈ ਉਹ ਡੀ ਵੈਲਿਊ ਹੋਣ ਦੀ ਵਜ੍ਹਾ ਤੋਂ ਸਾਨੂੰ ਹੋਰ ਜ਼ਿਆਦਾ ਫਾਇਦਾ ਹੈ। ਬਿਲਕੁਲ, ਇੰਜੀ ਮੈਂ ਕਦੀ ਵੀ ਨਹੀਂ, ਮੈਂ ਸਿਰਫ
ਜਿਹੜਾ ਬੰਦਾ ਮੈਨੂੰ 400 ਕਹਿੰਦਾ ਨਾ ਮੈਂ ਉਹਦੀ ਮੰਨ ਲੈਣਾ, ਮੈਂ ਨਹੀਂ ਮੰਨਦਾ 400। ਮੈਂ ਇਹਨੂੰ ਆਨਾ ਕਿ ਜਿੱਥੋਂ ਖਾਣ ਲਈ ਵੀ ਆਏਗਾ ਨਾ 650 ਤੇ ਵਿਕੇਗਾ। ਸਾਢੇ ਛੇ ਸੌ ਸੱਤ ਸੌ ਇੱਕ ਸੇਬ ਛੋਟਾ ਤੇ ਗਲਿਆ ਹੋਏ ਉਹਦਾ ਰੇਟ 150 ਹੁੰਦਾ, ਤੇ ਜਿਹੜਾ ਤਗੜਾ ਲਾਲ ਸੁਰਾ ਸੇਬ ਹੋਏ ਜਿਵੇਂ ਇਹ ਚਮਕਦੀ ਹੈ ਵੀ ਇੰਝ ਜਿਵੇਂ ਸੋਨਾ ਅੱਜ ਫੜਿਆ ਹੈ, ਠੀਕ ਹੈ, ਇਹਦਾ ਰੇਟ ਹੋਰ ਹੋਣਾ। ਔਰ ਮੈਂ ਜੋ ਸਮਝਣਾ ਕਿ ਜੋ ਸਾਡੇ ਮੁਲਕ ਦੇ ਹਾਲਾਤ ਨੇ ਨਾ, ਗਰੀਬ ਲੋਕ ਆ, ਨੰਗੇ ਭੁੱਖੇ ਲੋਕ ਆ, ਡਰਨ ਵਾਲੇ ਲੋਕ ਆ, ਰਿਸਕ ਨਹੀਂ ਅਸੀਂ ਲੈਣਾ ਜਾਣਦੇ, ਸਾਨੂੰ ਪਤਾ ਹੀ ਨਹੀਂ ਕਾਰੋਬਾਰ ਕੀ ਨੇ। ਡੰਗਰਾਂ ਦੇ ਵਿੱਚ ਪਿਸ ਪਿਸ ਕੇ ਪਰਦੇਸੀ ਬਾਹਰ ਜਿਹੜੇ ਨੇ ਉੱਥੇ ਕੋਨਾ ਵੇਚ ਵੇਚ ਕੇ ਤੇ ਉਹ ਕਾਰਾਂ ਧੋ ਧੋ ਕੇ ਤੇ ਉਹ ਪਤਾ ਨਹੀਂ ਕੀ ਹੈ। ਪਾਕਿਸਤਾਨ ਦੇ ਵਿੱਚ ਇੰਨਾ ਕੱਲਾ ਨੇ ਰਿਜ਼ਰਵ ਛੱਡਿਆ, ਲੇਕਿਨ ਸਾਡੇ 'ਚ ਉਹ ਅਬਿਲਿਟੀ ਨਹੀਂ ਹੈ। ਅਸੀਂ ਮੈਂ ਸਮਝਦਾ ਐਡੀ ਗਰੀਬ ਕੌਮ ਆ ਕਿ ਸਾਡੀ ਇਹ ਵੈਲਿਊ ਹੀ ਨਹੀਂ ਕਿ ਅਸੀਂ ਇਹਨੂੰ ਖਾ ਸਕੀਏ। ਇਹ ਬਾਹਰ ਦੇ ਲੋਕਾਂ ਨੇ ਨਹੀਂ ਇੱਥੇ ਛੱਡਣਾ, ਇਹ ਮੰਡੀਆਂ 'ਚ ਜਦੋਂ ਰੇਟ 150 ਮਿਲਣਾ ਤੇ ਬਾਹਰ ਦੀ ਕੰਪਨੀ ਨੇ ਕਹਿਣਾ ਮੈਨੂੰ 800 ਦਵੋ, ਕਿਸੇ ਨੇ ਵੀ ਨਹੀਂ ਇੱਥੇ ਦੇਣਾ ਕਿ ਇਹ ਲੋਕ ਖਾਣ। ਸਾਨੂੰ ਇਹ ਅਸਾਂ ਸਭ ਨੇ, ਮੈਂ ਮਿਲਣਾ, ਇਹਨਾਂ ਨੇ ਮਿਲਣਾ, ਵੇਖਣ ਵਾਲੇ ਜਿਹੜੇ ਭਰਾ ਨੇ ਸਭ ਨੇ ਮਿਲ ਕੇ ਪਾਕਿਸਤਾਨ ਨੂੰ ਸਟੈਂਡ ਕਰਨਾ, ਠੀਕ ਹੈ। ਜੋ ਹਾਲਾਤ ਨੇ ਇਸ ਟਾਈਮ ਉਹ ਤੇ ਇੰਜ ਰੋਜ਼ ਹੀ ਡਰ ਲੱਗਦਾ ਕਿ ਸਵੇਰੇ ਪਤਾ ਨਹੀਂ ਕੁਛ ਹੋਣਾ ਜੀ। ਅੱਲਾ ਨੇ ਇਸ ਮੁਲਕ ਦੇ ਦੇਖੋ ਨਾ ਹਰਿਆਲੀ ਹੈ ਇੱਥੇ, ਤੁਸੀਂ ਇੱਕ ਕਹਿਣ ਦੀ ਗੱਲ, ਇੱਥੇ ਬੰਦਾ ਵੱਢ ਕੇ ਲਾ ਦਿਓ ਨਾ ਉਹ ਵੀ ਉੱਗੇਗਾ, ਠੀਕ ਹੈ। ਅੱਲਾ ਨੇ ਇਸ ਮੁਲਕ ਨੂੰ ਇਹ ਏਡਾ ਵੱਡਾ ਦਿੱਤਾ ਹੈ, ਏਡੀ ਵੱਡੀ ਜ਼ਮੀਨ ਦਿੱਤੀ, ਜ਼ਰਖੇਜ਼ ਜ਼ਮੀਨ ਨੇ, ਇੱਥੋਂ ਤੁਸੀਂ ਕੱਢਣਾ ਹੈ, ਤੁਸੀਂ ਇਹ ਦੁਨੀਆਂ ਤੇ ਭੇਜਣਾ। ਇਨਸ਼ਾਅੱਲਾ ਤੁਸੀਂ ਦੇਖੋ ਫਿਊਚਰ ਜਿਹੜਾ ਨਾ ਕਿਸਾਨ ਇਸ ਮੁਲਕ ਨੂੰ ਅੱਗੇ ਲੈ ਕੇ ਜਾਏਗਾ, ਬਿਲਕੁਲ ਜੀ। ਔਰ ਕਿਸਾਨ ਦੀ ਪ੍ਰੋਡਕਸ਼ਨ ਹੋਏਗੀ ਇੱਥੇ, ਚੇਂਜ ਤੋਂ ਨਾ ਡਰੋ। ਮੈਂ ਆਪਣੇ ਕਿਸਾਨ ਭਾਈਆਂ ਦੇ ਅੱਗੇ, ਮੈਨੂੰ ਜਿਹੜਾ ਕੋਈ ਬੰਦਾ ਮਿਲਦਾ ਮੈਂ ਉਹਦੇ ਕੋਲ ਜਾ ਕੇ ਉਹਦੇ ਗੋਡਿਆਂ ਨੂੰ ਹੱਥ ਲਾਂਗਾ, ਚੇਂਜ ਤੋਂ ਨਾ ਡਰੋ। ਇਹ ਚੇਂਜ ਹੈ, ਮੈਂ ਤੈਨੂੰ ਕੰਪੈਰੀਜ਼ਨ ਕਰੋ, ਇਹ ਬਬਲ ਹੈ, ਇਹ ਬਬਲ ਨਹੀਂ। ਬੈਠ ਕੇ ਤੁਸੀਂ ਖੁਦ ਕਾਪੀ ਪੈਨਸਿਲ ਫੜੋ, ਤੁਸੀਂ ਖੁਦ ਹਿਸਾਬ ਕਰੋ, ਔਰ ਜੋ ਤੁਹਾਡਾ ਜ਼ਿਹਨ ਆਉਂਦਾ ਨਾ ਜੀ, ਇਹ 100 ਰੁਪਿਆ ਹੋ ਜਾਣਾ, ਤੁਸੀਂ 100 ਰੁਪਏ ਤੇ ਕੈਲਕੂਲੇਸ਼ਨ ਕਰ ਦਿਓ। 3 ਸਾਲ ਬਾਅਦ ਤੁਸੀਂ 10 ਮਰਲੇ ਲਾਓ, ਤੁਸੀਂ 1 ਮਰਲਾ ਲਾਓ, ਉਹਨੂੰ ਤੁਸੀਂ ਮਲਟੀਪਲਾਈ ਕਰਕੇ 3 ਸਾਲ ਕਰੋ। ਸਿਰਫ ਮਿਹਨਤ, ਮਿਹਨਤ ਤੋਂ ਨਾ ਘਬਰਾਓ, ਬਿਲਕੁਲ ਮਿਹਨਤ ਤੋਂ ਨਾ ਘਬਰਾਓ, ਅੱਲਾ ਦਲੇਰੀ ਨਾਲ ਮਿਹਨਤ, ਦਲੇਰੀ ਕਰੋ। ਬਹੁਤ ਮਜ਼ਾ ਆਇਆ ਜੀ ਵੈਸ ਭਾਈ ਦੇ ਨਾਲ ਗੁਫ਼ਤਗੂ ਕਰਕੇ। ਮੈਂ ਸੀਲਡ ਥੋੜ੍ਹੀ ਜਿਹੀ, ਅਗਰ ਜ਼ਿਆ ਭਾਈ ਵੀਡੀਓ ਸਟਾਪ ਕਰਨ, ਫੀਲਡ ਦਿਖਾਉਣਾ। ਉਹ ਕਿੱਧਰ ਗਈ ਲੇਬਰ ਸਾਡੀ ਫੀਲਡ ਜੀ? ਮਾਸ਼ਾਅੱਲਾ ਦੋਸਤੋ, 12 ਇੰਚ ਦਾ 12 ਇੰਚ ਦਾ ਬੈੱਡ ਹੈ ਨਾ, 12 ਇੰਚ ਦਾ ਬੈੱਡ ਹੈ, ਅੱਗੇ 24 ਇੰਚ ਦਾ ਬੈੱਡ ਹੈ, ਠੀਕ ਹੈ। 24 ਇੰਚ ਦੇ ਬੈੱਡ ਤੇ ਜਿੱਥੇ ਅੱਗੇ ਲੱਗਾ ਹੈ ਉਹ ਵੀ ਮੈਂ ਦਿਖਾਉਣਾ, ਬਾਕੀ ਜਿਹੜਾ ਉਹ ਦੇਖੋ ਜ਼ਰਾ। ਮਾਸ਼ਾਅੱਲਾ ਜੀ, ਫੜੋ ਜ਼ਰਾ ਦੋਸਤੋ। ਉਮੀਦ ਕਰਨਾ ਵੀਡੀਓ ਤੁਹਾਨੂੰ ਅੱਛੀ ਲੱਗੇਗੀ। ਚੀਮਾ ਸਾਹਿਬ ਨੇ ਨਹਾਇਤ ਹੀ ਮੁਫੀਦ ਮਾਲੂਮਾਤ ਜਿਹੜੀਆਂ ਨੇ ਸ਼ੇਅਰ ਕੀਤੀਆਂ ਨੇ। 4 ਤੋਂ 5 ਏਕੜ ਸਿਆਲਕੋਟ 'ਚ ਇੱਥੇ ਉਹ ਲਗਾ ਰਹੇ ਨੇ, ਉਹਦੇ ਵਿੱਚ ਜਿਹੜਾ ਨਾ ਕੀ ਨਾਂ ਹੈ ਪਿੰਡ, ਬੱਦੋ ਕੇ ਚੀਮਾ। ਅਤੇ ਤੁਸੀਂ ਫਰੈਸ਼ ਬੁਕਿੰਗ ਦੇ ਵਾਸਤੇ ਸਾਡੇ ਨਾਲ ਤੇ ਰਾਬਤਾ ਕਰ ਹੀ ਸਕਦੇ ਹੋ। ਵੈਸ ਭਾਈ ਦਾ ਨੰਬਰ ਤੁਸੀਂ ਡਿਸਕ੍ਰਿਪਸ਼ਨ 'ਚ ਲੈ ਸਕ ਵੇਖ ਸਕਦੇ ਹੋ, ਤੁਹਾਨੂੰ ਨਜ਼ਰ ਆਏਗਾ। ਹਰ ਹਵਾਲੇ ਦੇ ਨਾਲ ਤੁਸੀਂ ਮਾਲੂਮਾਤ ਦੇ ਹਵਾਲੇ ਦੇ ਨਾਲ ਸਾਡੇ ਨਾਲ ਰਾਬਤਾ ਕਰ ਸਕਦੇ ਹੋ, ਵੈਸ ਭਾਈ ਨਾਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਹੈ। ਔਰ ਇਹਦੇ ਵਿੱਚ ਲਾਜ਼ਮੀ ਕਿਸਾਨ ਭਰਾ ਹੋ, ਜਿਹੜੇ ਆਪਣੇ ਆਪ ਨੂੰ ਮਾੜਾ ਬੰਦਾ ਆੜਤਲੀਆਂ ਦੇ ਥੱਲੇ ਪਿੱਛੇ ਹੋਏ ਬੰਦੇ ਸਮਝਦੇ ਨੇ ਨਾ, ਯਾਰ ਉਹ 1 ਕਿਲੋ ਲਾ ਕੇ ਨਾ ਤੇ ਅਗਲੇ ਸਾਲ ਤੱਕ ਝਾੜ ਵੇਖ ਲਓ। ਤੁਸੀਂ ਸਿਰ ਤੇ ਹੱਥ ਮਾਰੋਗੇ ਤੇ ਹੱਥਾਂ ਤੇ ਚੱਕੀਆਂ ਵੱਢੋਗੇ ਕਿ ਕਿਲੋ ਕਿਉਂ ਲਾਇਆ, ਠੀਕ ਹੈ। ਹਰ ਚੀਜ਼ ਵੇਚ ਕੇ ਕਿਉਂ ਨਹੀਂ ਇਹ ਲਸਣ ਤੇ ਲਾਇਆ? ਇਹ ਨਈ ਚੀਜ਼ ਹੈ, ਇਹਨੂੰ ਫਿਰ ਉਹਨਾਂ ਹੀ ਪੈਸੇ ਵਾਲਿਆਂ ਬੰਦਿਆਂ ਨੇ ਜਿਨ੍ਹਾਂ ਕੋਲ ਪੈਸਾ ਹੈ, ਜਿਨ੍ਹਾਂ ਕੋਲ ਸਰਮਾਇਆ, ਉਹਨਾਂ ਨੇ ਇਹਨੂੰ ਕੈਚ ਕਰ ਜਾਣਾ, ਤੇ ਸਾਡੇ ਵਰਗੇ ਮਾੜਿਆਂ ਲੋਕਾਂ ਨੇ ਉਹੀ ਡਰਦਿਆਂ ਰਹਿਣਾ, ਸੋਚਦਿਆਂ ਰਹਿਣਾ, ਲਾਈਏ ਕਿ ਨਾ ਲਾਈਏ। ਇਨਸ਼ਾਅੱਲਾ ਇੱਕ ਨੈਕਸਟ ਵੀਡੀਓ 'ਚ ਮਿਲਾਂਗੇ। ਅੱਲਾ ਹਾਫਿਜ਼।